ਤੁਹਾਡੀ ਭੈਣ ਨੂੰ ਖਜ਼ਾਨਾ ਲੱਭਣ ਡਏ ਹੋ? ਅਸੀਂ ਸਾਰੀ ਜ਼ਿੰਦਗੀ ਫਿੰਨੀਆਂ ਸੱਪ ਵੇਖੇ ਨੇ, ਹਾਂ ਕਾਲੇ ਨਾਗ ਵੇਖੇ ਨੇ, ਹਾਂ ਕੀਂਡਾ ਸੱਪ ਪੈਂਦੀ ਨਹੀਂ ਵੇਖੇ। ਤੁਸੀਂ ਬਾਹਰ ਖਜ਼ਾਨਾ ਲੱਭਣ ਡਏ ਹੋ, ਮੈਂ ਅੰਦਰ ਤੁਹਾਡੀ ਭੈਣ ਫਰਜ਼ਾਨਾ ਲੱਭਣ ਡਏ ਆ। ਆਪਣਾ ਸੱਪ ਭਾਈਜਾਨ, ਲੈ ਸੱਪ ਭਾਈਜਾਨ, ਓ ਟੋੜੋ ਆਇਆ ਇਹ ਸੱਪ ਵੇਲਾ ਵੀ ਫੜਦਾ ਸੱਪ ਕੰਜਰਾ ਦਾ। ਸੱਪ ਸੱਪ ਨੂੰ ਪੈਸੇ ਹੋਣੇ, ਸੱਪ ਨੂੰ ਪੈਸੇ ਹੋਣੇ, ਓਏ ਉਸੇ ਇੰਨੇ ਇੰਨੇ ਪੈਸੇ ਸੱਪ ਨੂੰ, ਸੱਪ ਨੇ ਥੱਲੋਂ ਬਣਾਣ ਵੀ ਪਾਈ ਏ। ਆਏ ਸੱਪ ਜੀ, ਸੱਪ ਜੀ ਮੇਰੀ ਬੁੱਢੀ ਨੂੰ ਡੰਗ ਮਾਰੋ, ਹਾਂ ਇਹ ਚੌਥਾ ਪੰਜਵਾਂ ਬੱਚਾ ਫੇਰ ਦੇ ਦਿੰਦਾ। ਤੈਨੂੰ ਡੰਗ ਬਚੇਗਾ ਪਿੱਛ ਪੀਣ ਵਾਲਿਆ ਖੋਤਿਆ, ਤੇਰੀ ਮਾਂ ਲੱਤ ਵਾਲੀ ਥਾਂ ਤੇ ਡੰਗ ਮਾਰਨਾ। ਮੈਂ ਤੈਨੂੰ ਕਾਸ਼ੀ ਕੋ ਪੈਸੇ ਦੂਆ, ਮੈਂ ਸਾਰਿਆਂ ਨੂੰ ਡੰਗ ਮਾਰਨਾ। ਓਏ ਤੈਨੂੰ ਤੈਨੂੰ ਤੂੰ ਕੌਣ ਓਏ? ਤੇਰੇ ਪਾਪੜਾ ਦੀ ਭੈਣ ਕੱਢਾ। ਅੱਲਾ ਨੇ ਤੁਹਾਡੇ ਬੱਚਿਆਂ ਦਾ ਰਿਜ਼ਕ ਦਿੱਤਾ, ਤੁਸੀਂ ਆਪਣਾ ਬਣਾ ਲਿਆ। ਸੱਪ ਏਡਾ ਥੱਲੇ ਨੀ, ਸੱਪ ਕੋਲ ਚੜਿਆ ਨੀ ਜਾਣਾ ਭਾਈ, ਨਹੀਂ ਚੜਿਆ ਜਾਣਾ। ਓਏ ਬੜੇ ਪੈਸੇ ਹੋ ਰਹੇ ਸੱਪ ਨੂੰ, ਸੱਪ ਯਤੀਮ ਨੇ। ਤੁਸੀਂ ਤੇ ਕਹਿੰਦੇ ਹੋਵੋਗੇ ਕੋਈ ਭੈਣ ਹੁੰਦੀ ਤੇ ਸੱਪ ਨਾਲ ਹੀ ਦੇ ਜਾਂਦੇ ਹੈ। ਮੈਂ ਸੁਣਿਆ ਤੂੰ ਬੜੇ ਬੜੇ ਸੱਪ ਸੱਜੇ ਖੱਬੇ ਕਰ ਦਿੱਤੇ। ਓ ਤੈਨੂੰ ਡੰਗ ਵੱਜੇਗਾ, ਤੇਰੀ ਭੈਣ ਨੂੰ ਸੁਣਿਆ ਤੂੰ ਬੜਾ ਮਸ਼ਹੂਰ ਹੋਇਆ, ਤੈਨੂੰ ਡੰਗ ਵੱਜੇਗਾ। ਸੱਪ ਭੈਣ, ਹਾਂ ਮੈਨੂੰ ਡੰਗ ਨਾ ਮਾਰਿਆ ਜੇ, ਹਾਂ ਮੇਰੀ ਖੁੱਡ ਚ ਭਾਵੇਂ ਅੱਧਾ ਘੰਟਾ ਆਰਾਮ ਕਰ। ਜਿੰਨੀ ਤੇਰੀ ਖੁੱਡ ਚ ਬੋਆ ਆਉਂਦਾ ਹੀ ਹੈ, ਇਹ ਮਿੰਟ ਵੀ ਕੱਢਣਾ ਔਖਾ ਹੋ ਜਾਣਾ। ਹਾਂ ਨੀ ਤੂੰ ਦੱਸ, ਤੈਨੂੰ ਤਾਂ ਡੰਗ ਨੂੰ ਵੱਡਾ ਮਾਰਨਾ ਪੈਣਾ। ਇਹਨੂੰ ਮਾਰਨਾ ਹੋਏਗਾ ਨਾ ਤੇ ਮੇਰੇ ਵਾਲਾ ਲੈ ਲਿਆ ਜੇ। ਇੱਧਰ ਬਾਹਰ ਨਿਕਲ ਚੱਕੀ ਵਾਲਿਆ ਦੁੰਡਿਆ, ਬਾਹਰ ਨਿਕਲ। ਹੈ ਸੱਪ ਮਸੂਮ, ਸੱਪ ਬੜਾ ਸੈਕਸੀ ਫਿਰਨ ਡਿਆ। ਨਿੱਕੇ ਨਿੱਕੇ ਮਾਂ ਪਿਓ, ਵੱਡੇ ਵੱਡੇ ਭੈਣ ਭਰਾ, ਤੁਹਾਡੀ ਭੈਣ ਨੂੰ ਮੁੰਡੂ ਸ਼ੁਰੂ ਹੋਏ। ਡੰਗ ਬੱਚੇਗਾ, ਡੰਗ ਬੱਚੇਗਾ, ਕਿਉਂ ਨਾ ਆਮ ਸਭ ਤੋਂ ਡਰਾਉਣ ਲਈ ਕਰਦਾ ਨਾ, ਇਹ ਭਲਾ ਕੀ ਕਰਦਾ? ਤੈਨੂੰ ਅਖਲਾਕੜ ਮਰ ਜਾਣਾ ਚਾਹੀਦਾ ਤੇਰੀ। ਸੱਪ ਸਾਹਿਬ, ਹਾਂ ਨਾਗਮਣੀ ਚਾਹੀਦੀ ਜੇ। ਤੂੰ ਉਹ ਘਰ ਜਾ ਕੇ ਨਾ ਪਿੰਡੇ ਤੇ ਮਲ ਕੇ ਰੱਖ, ਨਾਗ ਆ ਰਹੇ ਆ, ਚਿਵਲ ਹੋ ਜਾਂਦੀ। ਚਲੋ ਪੰਜ ਇੱਥੋਂ, ਕਿਹੜੂ ਕੋਈ ਖਜ਼ਾਨਾ ਨਹੀਂ ਮਿਲੇਗਾ, ਲੈ ਜਾ ਵਰਨਾ ਡੰਗ। ਨਹੀਂ ਚੁੱਕੀ ਜਾਂਦੀ ਤੇਰੀ ਅੰਮੀ ਦੀ ਡਾਈ ਖਰਾਬ ਹੈ, ਅੱਧੇ ਅੱਧੇ ਸੱਪ ਦੇਣ ਡਈ। ਅਸੀਂ 100 ਸਾਲ ਤੋਂ ਇਸ ਦੇਹ ਚ ਰਹਿ ਰਹੇ ਆ, ਬਾਅਦ ਚ ਇਨਸਾਨੀ ਰੂਪ ਫੜਿਆ, ਤੁਸੀਂ ਸਾਨੂੰ ਬਾਹਰ ਕਰ ਦਿੱਤਾ। ਤਾਂ ਤੇਰਾ ਅੱਪੂ ਪਤਾ ਵੀ ਸੱਪ ਬਣਿਆ ਫਿਰ ਨਾ ਦੇਖ ਦੇ ਵਿੱਚ ਸਫਾ ਸੌ ਸੌ ਕੇ ਤੇਰਾ ਲੱਕ ਆਪੜ ਗਿਆ। ਇਹ ਬਾਹਰ ਨਵੇਂ ਪੈਰ ਦਾ ਖੁੱਲੀਆਂ ਫਜ਼ਾਵਾਂ ਹੈ, ਪੀ ਕੇ ਮਸਤ ਹੈ, ਪੂਰਾ ਮਸਤ ਹੋਇਆ ਹੈ। ਕੋਬਰਾ ਜੀ, ਲੈ ਕੋਬਰਾ ਜੀ, ਕੋਬਰੇ ਕੋਲ ਪੜਨ ਆਈ ਆ। ਹਾਂਜੀ ਕੋਬਰਾ
ਜੀ ਮੈਂ ਤੁਹਾਡੇ ਅੱਗੇ ਦੁੱਧ ਲੈ ਕੇ ਆਈ ਆ। ਮਾਸ਼ਾਅੱਲਾਹ बरादरी च नक नहीं रहिंदा है। काले कनाले कितों पेश पै गए। अच्छा मैं पूछ सकना कि प्रोटोकॉल क्यों आ रहे हैं? क्योंकि मेरे तुहाडे नाल प्यार हो गया है। माशाअल्लाह प्यार हो गया है तेरी भैन नूं। मैं तेरे दिमाग च डंग मारांगा। इत्थे लैण की आया? अज कोई नवीं आइटम ना करी होए तेरी भैन सच नूं आवेगा भैंगिया जी। पिछो हाथ मेनू दे नहीं तो सुटन लगे थले। तेरी भैन नूं सारे ले ला मेनू थले ला। मेरे हाथे भी 15वीं बिल्डिंग लगन लगी है। अल्लाह अल्लाह ने खाते दिता तो मेरा पुत्र चर के खाओ। सप नूं एडी उच्ची ना चढ़ाओ। हाँ की कर पहुंच गए ਪਚਣਾ। ਲੰਮੀਆਂ ਚੀਜ਼ਾਂ ਨਾ ਸੱਪ ਤੋਂ ਦੂਰ ਹੀ ਰੱਖੀ ਦੀਆਂ ਨੇ।
ਟੋਟੇ ਕਰਕੇ ਲਿਆ ਟੋਟੇ ਜਾਨ ਜੀ ਆਪਣੇ ਹੱਥਾਂ ਨਾਲ ਕਬਾਬ ਬਣਾ ਕੇ ਲਿਆਈ ਆ ਅੱਛਾ ਹਾਂ ਜੀ ਜਦੋਂ ਐਨਾ ਨਹੀਂ ਕੀਤਾ ਸ਼ਰਮ ਤੇ ਆਉਂਦੀ ਹੋਣੀ ਆ ਖਾਣ ਵਾਲੀ ਚੀਜ਼ 'ਚ ਕਿਹੜੀ ਸ਼ਰਮ ਹੈ ਹਾਂ ਨਹੀਂ ਇਹਨੂੰ ਤਰੀਕੇ ਨਾਲ ਹੀ ਬਣਾਉਣਾ ਚਾਹੀਦਾ ਹਾਂ ਇਹਨੂੰ ਕੱਲਾ ਵੀ ਆ ਬਸ ਰੱਜ ਗਿਆ ਰੱਜ ਗਿਆ ਪਹਿਲਾਂ ਪਾਪੜ ਕੀ ਬਹੁਤੇ ਲਾਲ ਹੋਣ ਲੱਗੇ ਸਨ ਲਾਣ ਆ ਕਦੀ ਤੁਸੀਂ ਖੁੱਡ ਚ ਬਣੇ ਹੋ ਤੇ ਪਿੱਛੋਂ ਪਾਣੀ ਵਾਲਾ ਪੈਪ ਆ ਗਿਆ ਹੋਵੇ ਤੁਸੀਂ ਸੱਪ ਨਾ ਅਗਾਂਹ ਕਿਧਰੇ ਭੇਜਣ ਡੇ ਹੋ ਸੱਪ ਜੀ ਹਾਂਜੀ ਇੱਕ ਹੀਰਾ ਦੇ ਦਿਓ ਤੈਨੂੰ ਚੰਗੇ ਭਲੇ ਹੀਰਾ ਮੰਡੀ ਤੋਂ ਲੈ ਗਿਆ ਫਿਰ ਹੀਰਾ ਲੈਣ ਆ ਗਿਆ ਸਾਲਿਆ